विजय, तो मैं ना अज पता की बनाना है? नहीं पता होना। किया बहुत आ रही है ना? किया, किया बहुत अच्छी आ रही है ना। किया वो सब्जी कई बार खा ली दी है, कई बार छोले दाल च पा लें, कई बार किमें कई बार किमें। पर अज मैं एक स्पेशल चीज़ बनावांगी जी। अजी वैसे लोग खीर भी बनाते हैं, हलवा भी बनाते हैं, बहुत कुछ बनता, लेकिन मैं अज एक स्पेशल चीज़ बनावांगी भी। ये किया जड़ी है ना, ले दिखाओ ना भी। मैं किया कट के ना ये पा लीए, हरी मिर्च पा लीए, एक टुकड़ा अदरक का पा लिया भी पा के, तो इनू मैं ना ग्राइंड कर लैना। ग्राइंड करके तो मैं बनाने ने किया दे बिना फ्राई तो बिना करी तरी जिन्हों आप कहने वो कोफ्ते, जोड़े कि तुम ऐ स्नैक्स भी खा सकते हो तो रोटी ना खाओ, ब्रैड ना खाओ, दिस इज योर विश। तो इन मैं हूँ पहला जोड़ा ग्राइंड कर, किया से इनू मैं ग्राइंड कर लिया। इनू तुसी कद्दूकस भी कर सकते हो, पर मैं इनू ग्राइंड कर लिया क्योंकि मैनू डर हुंदा भी मेरे हाथ ते कद्दूकस लग जाएगा। सो दैट मैं इनू ग्राइंड करके थोड़ा जहा जस्ट माड़ा जहा नमक पा के ते मैं देखो इनू इहदे विच्चों पूरा जिहड़ा पानी है ना वो कढ लिया। ठीक है जी, पानी कढ के ते इह मेरे कोल प्याज, अदरक, धनिया, पुदीना ये मैं ये अंदर पाना, तो इनू ये पा के ये आप पानी इस करके क्या क्योंकि जे आप ना क्ढीए तो फिर इन ढिला हो जाता है बहुत ज़्यादा, फिर उन्होंने अपन पकाना बड़ा औखा होंगे। अच्छा ये जोड़ा मैं थोनों तो एक बार दस दया भी ये बेसन जोड़ा ये दो घिया सन तो ये ढाई चम्मच बेसन जोड़े हैं पै जाने हैं। अच्छा उस तो इलावा मैं धनिया पुदीना प्याज अदरक तो घिया तो बेसन पा दिता है। हूँ ये असी नमक, नमक तुसी अपने स्वाद अनुसार, हल्दी, गरम मसाला एक चम्मच, तो विच मैं ये मिर्च भी पाई सी इस करके थोड़ी ये असी पावांगे। ये भी साडा कुटिया होया अनारदाना, ठीक है, इनू भी असी ये एक चम्मच जड़ा पा देंगे ताकि यदा करारापन जड़ा वो रवे। अच्छा ये तो मैं अजे घोल के, पानी बिल्कुल नहीं पाना और घोल के इनू आप बनाने हैं, लेकिन ये मसाले वास्ते जिदे विच असी ये पाना है उदे वास्ते मैं तुहानू दस दिया भी आपां ये जिहड़ा मसाला है अदरक प्याज ये पहला पा देना और इनू असी पा के ए देखो ये मैं पहला अदरक पा देंगी, जरा अदरक हो जाएगी तो फिर मैं प्याज पा देंगी, फिर ये दोनों चीज़ा पक जाएंगियाँ, ये साइड बाय साइड मेरा होंदा रहेगा। इन्हां दे मैं कोफ्ते बनावांगी गोल गोल, उन्हां कोफ्तियां नूं फिर मैं इस अप्पे वाली जिहड़ी कढ़ाई कहो जो भी है पैन पैन कहो उहदे विच इहनूं करांगी ताकि असीं फ्राई ना करिए। ठीक है, उधरों असीं उहनूं सुक्का जिहा इक मसाला बनावांगी, आई विल शो लेटर ऑन। ते हुण मैं ये बनानी आ, अगला प्रोसीजर तुहानूं फिर दिखावांगी। असी देखो उधर मसाला रखा हुआ है, इनू मैं माड़ा जहा ढक देनी है आहिस्ता आ गया, तो इनू जरा वे असी एक बार गर्म कर लिया, तो गर्म करके आहिस्ता कर दिता कि एक चम्मच ही सारिया के देखो पे तलन में तो एक लग जाता। बोले तुम सोचोगे भी मैं ये आइडिया कितों आए सुके वाले वाला, तो याद होना है भी असी हर साल आप घिया का जोड़ा है ना वो पीने
ਜੂਸ ਜਦੋਂ ਮੈਂ ਘੀਆ ਦੇ ਜੂਸ ਵਿੱਚ ਤਾਂ ਬਹੁਤ ਚੀਜ਼ਾਂ ਪੈਂਦੀਆਂ ਨੇ ਜੀਰਾ ਵੀ ਪੈਂਦਾ ਆਪਣਾ ਧਨੀਆ ਪੁਦੀਨਾ ਸਾਰਾ ਕੁਛ ਅਤੇ ਉਹ ਮੈਂ ਨਾ ਜਦੋਂ ਫੋਕ ਦਾ ਜਿਹੜਾ ਬਚ ਜਾਂਦਾ ਸੀ ਨਾ ਇੱਕ ਦੋ ਵਾਰੀ ਮੈਨੂੰ ਸੁੱਟਣ 'ਚ ਤਕਲੀਫ ਹੋਈ ਉਸ ਤੋਂ ਬਾਅਦ ਮੈਂ ਸੋਚਿਆ ਵੀ ਇਹਦੇ ਕਿਉਂ ਨਾ ਆਪਾਂ ਕੋਫਤੇ ਜਿਹੜੇ ਹੈ ਉਹ ਬਣਾਵਾਂ ਮੈਂ ਜਦੋਂ ਕੋਫਤੇ ਜਿਹੜੇ ਹੈ ਉਹ ਬਣਾ ਕੇ ਆਪਣੇ ਆਫਿਸ ਲੈ ਕੇ ਗਈ ਅਤੇ ਸੁੱਕੇ ਅਤੇ ਸਭ ਨੇ ਇੰਨੇ ਲਾਈਕ ਕੀਤੇ ਇੱਕ ਇਹਦੇ ਉੱਪਰ ਵੀ ਇਸ ਤਰ੍ਹਾਂ ਕਰਕੇ ਨਾ ਮਾੜਾ ਮਾੜਾ ਪਾ ਦਾਂਗੇ ਉਹ ਇਸ ਪਿੱਛੇ ਕਿ ਆਫਟਰ ਆਲ ਬੇਸਨ ਹੈ ਕੱਚਾ ਨਾ ਰਹੇ ਅਤੇ ਆਪਣਾ ਇਹ ਅੱਛੀ ਤਰ੍ਹਾਂ ਨਾਲ ਹੋ ਜਾਵੇ ਇਹਨੂੰ ਅਸੀਂ ਟੱਪ ਦੇਣਾ ਇਹਨੂੰ ਮੈਂ ਆਹਿਸਤਾ ਹੀ ਆਂਸਰ ਇਹ ਨਾ ਆਪਣੀ ਬੜੀ ਪ੍ਰੋਬਲਮ ਹੈ ਗੈਸ ਚੌੜੀ ਹੈ ਇਹ ਜਿਹੜਾ ਇਹਦਾ ਬੇਸ ਜਿਹੜਾ ਨਾ ਇਹ ਘੱਟ ਹੈ ਆਲਵੇਜ ਮੈਨੂੰ ਇਹ ਤੰਗ ਕਰਦਾ ਕੀ ਕਰਦਾ ਮੈਨੂੰ ਪਰੇਸ਼ਾਨ ਅੱਜ ਕੱਲ ਕੀ ਕਹਿ ਰਹੇ ਅਸੀਂ ਪਰੇਸ਼ਾਨ ਕਰਦੀ ਹੈ ਨਾ ਅੱਛਾ ਜਿੰਨੇ ਚਿਰ ਨੂੰ ਉਹ ਬਣੇਗਾ ਉਹਨੇ ਚਿਰ ਨੂੰ ਆਪਾਂ ਇਹ ਵਾਲਾ ਜਿਹੜਾ ਮਸਾਲਾ ਹੈ ਨਾ ਇਹਨੂੰ ਕਰਦੇ ਹਾਂ ਤਿਆਰ ਦੇਖੋ ਇਹ ਪਿਆਜ਼ ਅਤੇ ਅਦਰਕ ਇਹ ਪੱਕ ਰਹੇ ਨੇ ਅਤੇ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਕਾਉਣਾ ਨਹੀਂ ਹੈ ਇਹਨੂੰ ਐਵੇਂ ਸ਼ੈਲੋ ਵਾਲਾ ਹੀ ਕਰਨਾ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਪਾਈਏ ਹੁਣ ਜਿਹੜੇ ਮਸਾਲੇ ਪਾਉਣੇ ਨੇ ਮਸਾਲੇ ਪਾਉਣ ਵਾਸਤੇ ਮੈਨੂੰ ਚਮਚ ਦੂਸਰਾ ਚਾਹੀਦਾ ਆਈ ਡੋਂਟ ਵਾਂਟ ਦੀਸ ਚਮਚ ਅੱਛਾ ਪਹਿਲਾਂ ਤਾਂ ਪਾ ਲਈਏ ਥੋੜ੍ਹਾ ਜਿਹਾ ਨਮਕ ਠੀਕ ਹੈ ਅਤੇ ਨਮਕ ਕਿਉਂਕਿ ਉਹਦੇ 'ਚ ਵੀ ਪਾਇਆ ਹੋਇਆ ਅੱਛਾ ਹਲਦੀ ਪਾਉਣੀ ਨਹੀਂ ਹਲਦੀ ਸਕਿੱਪ ਕਰਾਂਗੇ ਇਹਦੇ 'ਚ ਪਾਵਾਂਗੇ ਆਪਾਂ ਰੈੱਡ ਕਲਰ ਦਾ ਇਹਨੂੰ ਨਾ ਆਪਾਂ ਬਣਾਵਾਂਗੇ ਇਹਦੇ 'ਚ ਆਪਾਂ ਰੈੱਡ ਮਿਰਚ ਪਾ ਦਾਂਗੇ ਇੰਨੀ ਕੁ ਥੋੜ੍ਹਾ ਜਿਹਾ ਗਰਮ ਮਸਾਲਾ ਗਰਮ ਮਸਾਲਾ ਵੀ ਬਹੁਤ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈ ਇਹ ਹੁਣ ਨਾ ਤਿਆਰ ਹੋਣ ਲੱਗ ਗਿਆ ਆਪਣਾ ਪਿਆਜ਼ ਅੱਛਾ ਮੇਰੇ ਤਾਂ ਤਰੀਕੇ ਅਲੱਗ ਨੇ ਖਾਣਾ ਬਣਾਉਣ ਦੇ ਆਈ ਡੋਂਟ ਨੋ ਲੋਕ ਕਿਵੇਂ ਬਣਾਉਂਦੇ ਨੇ ਕੀ ਕਰਦੇ ਨੇ ਬਟ ਮੈਂ ਜਿਹੜਾ ਡਿਫਰੈਂਟ ਹੁਣ ਇਹਨੂੰ ਵਿੱਚੋਂ ਮੈਂ ਇੰਝ ਕੀ ਕਰਨਾ ਸਾਈਡਾਂ 'ਤੇ ਕਰਕੇ ਅਤੇ ਜਿਹੜਾ ਮੇਰੇ ਕੋਲ ਟਮਾਟਰ ਸੀ ਨਾ ਇਹਨੂੰ ਇਨ ਸੈਂਟਰ ਪਾ ਠੀਕ ਹੈ ਇਹਨੂੰ ਮੈਂ ਹਿਲਾਉਣਾ ਨਹੀਂ ਹੈ ਇਹਨੇ ਆਪਣੇ ਆਪ ਹੀ ਪੱਕਣਾ ਸੋਫਟ ਹੋ ਜਾਣਾ ਹੁਣ ਥੋੜ੍ਹੀ ਦੇਰ ਨੂੰ ਬਸ ਆਪਣੇ ਆਪੇ ਬਣ ਜਾਣਗੇ ਫਿਰ ਤੁਹਾਨੂੰ ਮੈਂ ਮਿਕਸਿੰਗ ਦਿਖਾ ਦਾਂਗੀ ਇਹ ਮੇਰੇ ਦੇਖੋ ਆਪੇ ਜਿਹੜੇ ਹੈ ਬਰਾਊਨ ਹੋ ਗਏ ਬੋਥ ਸਾਈਡ ਮੈਂ ਉਲਟਾ ਦਿੱਤੇ ਸੀਗੇ ਇੱਧਰੋਂ ਮੇਰਾ ਇੱਕ ਇਹ ਜਿਹੜਾ ਦੇਖੋ ਕਿੰਨੇ ਅੱਛੇ ਕਲਰ ਵਾਲਾ ਮਸਾਲਾ ਜਿਹੜਾ ਉਹ ਤਿਆਰ ਹੋ ਗਿਆ ਠੀਕ ਹੈ ਹੁਣ ਆਪਾਂ ਕੀ ਕਰਦੇ ਹਾਂ ਆਈ ਵਿਲ ਸ਼ੋਅ ਯੂ ਦੇਅਰ ਕਿਸੇ ਵੀ ਤੁਸੀਂ ਤਾਂ ਜਿਹਦੇ ਵਿੱਚ ਮਰਜ਼ੀ ਬਟ ਮੈਂ ਆਪਣੇ ਅੱਜ ਇਸ ਇੱਕ ਤਵਾ ਹੈ ਮੇਰਾ ਅਤੇ ਇਹਦੇ ਵਿੱਚ ਮੈਂ ਲਾਈਕ ਮਸਾਲਾ ਪਾਵਾਂਗੀ ਕਿਤੇ ਵੀ ਤੁਸੀਂ ਸਰਵ ਕਰ ਸਕਦੇ ਹੋ ਇਹ ਐਕਚੁਲੀ ਹੈਗਾ ਤਵਾ ਟਿੱਕੇ ਵਾਲਾ ਅਤੇ ਟਿੱਕਾ ਇਹਦੇ ਵਿੱਚ ਸਰਵ ਕਰੀਏ ਦੇਖੋ ਹੋਟਲਾਂ ਵਿੱਚ ਜਾਂਦੇ ਹੋ ਕਿਤੇ ਵੀ ਖਾਂਦੇ ਹੋ ਤਾਂ ਤੁਹਾਨੂੰ ਕੀ ਹੁੰਦਾ ਵੈਸੇ ਮੈਨੂੰ ਹੋਟਲਾਂ ਦੇ ਭਾਂਡੇ ਚੰਗੇ ਨਹੀਂ ਲੱਗਦੇ ਵੱਡੇ ਵੱਡੇ ਡੱਫਲ ਜਿਹੇ ਚਮਚ ਅਤੇ ਵੱਡੀਆਂ ਵੱਡੀਆਂ ਪਲੇਟਾਂ ਉਹਨਾਂ ਨੇ ਰੱਖੀਆਂ ਹੁੰਦੀਆਂ ਨੇ ਪਰ ਐਨੀਵੇਜ਼ ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਨੇ ਕਿ ਆਪਾਂ ਗਾਹਕ ਦਾ ਜਿਹੜਾ ਨਾ ਦਿਲ ਜਿੱਤੀਏ ਗਾਹਕ ਦਾ ਦਿਲ ਜਿੱਤਣ ਵਾਸਤੇ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਆਪਾਂ ਇਹਦੇ ਵਿੱਚ ਜਿਹੜਾ ਨਾ ਹੁਣ ਇਹ ਅੱਪੇ ਜਿਹੜੇ ਨੇ ਇੱਦਾਂ ਪਾ ਦਈਏ ਇਹਨਾਂ ਨੂੰ ਤੁਸੀਂ ਐਜ਼ ਸਨੈਕਸ ਖਾਓ ਨੋ ਪ੍ਰੋਬਲਮ ਐਜ਼ ਤੁਸੀਂ ਕੋਫਤੇ ਤਾਂ ਹੈ ਹੀ ਨੇ ਅਤੇ ਜੇ ਚਾਹੋ ਤਾਂ ਤਰੀ ਵਾਲੇ ਵੀ ਇਹਦੇ ਮਤਲਬ ਵੀ ਪਾ ਕੇ ਗ੍ਰੇਵੀ ਬਣਾ ਕੇ ਅਤੇ ਉਹਦੇ ਵਿੱਚ ਵੀ ਇਹ ਪਾ ਸਕਦੇ ਹੋ ਔਰ ਇਹ ਬਹੁਤ ਟੇਸਟੀ ਔਰ ਕਮਾਲ ਦਾ ਇਹਦਾ ਜਿਹੜਾ ਇਹ ਕੰਬੀਨੇਸ਼ਨ ਹੈ ਇਸ ਮਸਾਲੇ ਦੇ ਨਾਲ ਤੁਸੀਂ ਖਾਓ
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੇ ਇਹ ਤੁਸੀਂ ਇਫ ਯੂ ਵਾਂਟ ਨਹੀਂ ਆਈ ਡੋਂਟ ਵਾਂਟ ਦਿਸ ਮੈਂ ਨਹੀਂ ਪਾਉਂਦੀ ਦਿਸ ਇਜ਼ ਮਾਈ ਵਿਸ਼ ਐਂਡ ਇਟਸ ਲੁਕਿੰਗ ਬਿਊਟੀਫੁਲ ਅਦਰਵਾਈਜ਼ ਆਈ ਹੈਵ ਪੁੱਟ ਸਮ ਕੋਰੀਐਂਡਰ ਇਨ ਦੈਟ ਮਸਾਲਾ ਠੀਕ ਹੈ ਉੱਪਰੋਂ ਨਹੀਂ ਪਾਇਆ ਪਰ ਵਿੱਚ ਮੈਂ ਪਾ ਦਿੱਤਾ ਸੀਗਾ ਥੋੜ੍ਹਾ ਜਿਹਾ ਔਰ ਤੁਸੀਂ ਦੇਖੋ ਹਾਓ ਇਟਸ ਕਮਿੰਗ ਆਊਟ ਐਂਡ ਵਾਚਿੰਗ ਫੋਰ ਵੀਡੀਓ ਥੈਂਕ ਯੂ ਵੈਰੀ ਮੱਚ